सब तो पहला असी जनाब हनी अलवेला साहब का स्वागत करेंगे, खैर मुकदम करेंगे जनाब। बहुत बहुत जी आया तो इतने इंग्लैंड लैसन। बहुत शुक्रिया भाई जी और अस्सलाम वालेकुम। विरासत प्रोग्राम वेख रहे सारे दर्शकों दलजीत नीर वालों सत श्री अकाल नमस्कार सलाम आ रहे सर। दोस्तों की हाल चाल है थोड़ा जनाब? अज साडे स्टूडियो दे विच जिहड़े मेहमान ने बहुत खास मेहमान ने बड़ी मायनाज शख्सियत पाकिस्तान तो तशरीफ लिया ने, मैं उन्हां दा इस्तकबाल करांगा। इस तो पहला कि असीं प्रोग्राम की शुरुआत करिए असीं शुक्रिया अदा करदे हां दालसन सोलिसिटर दा जिन्होंने साडे प्रोग्राम स्पॉन्सर करवाए ने। दालसन सोलिसिटर बर्मिंगहम तो बिलोंग करते हैं जी और वह फैमिली लॉ और इमीग्रेसन लॉ के बड़े माहिर ने, होर बहुत सारिया कानूनी जिहड़ियां सेवावां ने वो तुहाडे तक पहुँचाते हैं। अगर तुसी उन्हां दी मदद चाहते हो या उन्हां दे नाल संपर्क करना चाहते हो तो थले इस प्रोग्राम के थले नंबर दिता जा रहा, तुसी जरूर नोट करो, उन्हां दे नाल जरूर संपर्क करो। और नाल दी नाल असीं शुक्रिया अदा करेंगे साडा पंजाब स्वीट सेंटर मेरे वीर निर्मल सिंह लड्डू जिन्होंने ये प्रोग्राम स्पॉन्सर करवाए ने। साडा पंजाब स्वीट सेंटर जितों तरह तरह दी मिठाइयां और तरह तरह के खाने अगर तुसी खुशी दे उत्ते केटरिंग वगैरह करवाना चाहते हो तो जरूर करते हैं। मैं एक बार फिर धन्यवाद करदा मिरकल ऑफ फरीकी दा जिन्होंने साडे प्रोग्राम स्पॉन्सर करवाए ने। आओ असी हुण तुहानूं प्रोग्राम वल लै चलिए। अज साडे प्रोग्राम दे विच एक खास मेहमान ने जी पाकिस्तान तो, एक मायनाज फनकार एक्टर डायरैक्टर प्रोड्यूसर सिंगर मैडम नूं गाउंदे भी सुणिया, बहुत कमाल की शख्सियत ने जी। अज साडे स्टूडियो दे विच आए ने, एक खास प्रोग्राम होण जा रहा लैसन दे विच, उहदे बारे भी गलबात करांगे। लेकिन इस तो पहला असी उहनां दे नाल गलबात करदे हां, उहनां दे नाल आए ने जिहड़े मेरे भी बहुत प्यारे दोस्त ने और बहुत ही मायनाज फनकार ने। तुसीं पहला एपीसोड 'च उहनां नूं देख चुके हो, बल्कि दिखावांगे असीं तुहानूं दूसरे कॉन्सैप्ट दे जरिए भी। बाबर मुश्ताक क्लेयर साहब अजो भी उन्होंने नाल ने जिन्होंने शो अरेंज किया, उन्होंने भी गलबात कर। सब तो पहला असी जनाब हनी अलवेला साहब का स्वागत करेंगे, खैर मुकदम करेंगे जनाब। बहुत बहुत जी आए ने तुहानूं इत्थे इंग्लैंड दे विच लैसन। बहुत शुक्रिया भाई जी और अस्सलाम वालेकुम और सत श्री अकाल जिन्हें दोस्त भरा वेख रहे हैं सुन रहे हैं फैमिलीज़ वेख रही ने उन्होंने मेरे वालों बड़ा बड़ा सलाम और बड़ा सत श्री अकाल। और जिस तरह अपना दिलजीत भाई जी ने मेरा तारीफ करवाया, बस मैं एक बस थोड़ी प्यार दी मुहब्बत दी नज़र है, रब दा करम है। तो वरना बंदा तो उंजी हुंदा है जिस तरह है एक आम बंदा हुंदा, लेकिन वो जो रब दी रहमत हुंदी है फिर वो खासां च शुमार होने लग। तो बस हर वेले दुआ यही है कि रब जिहड़ी ना रब दी रहमत जिहड़ी है वो सारे उत्ते इंजी ना बड़ी मुहब्बत। बहुत शुक्रिया मैं तुम इतने जनाब साडा, मैं समझदा कि साडी बड़ी खुशकिस्मती है और बड़ा करमा वाला देना अज, क्योंकि जो तुम यूट्यूब से फेसबुक से टैलीविजन से सिनेमा जो लोग देखते हैं एक अजीब तरह का मतलब लोगों के उत्ते एक नशातारी हुंदा कि यार ये शख्स यार कमाल दी कैसी गलबात, क्योंकि मैं तो तुहाडा हर प्रोग्राम का मतलब जो देखना बड़ी गहराई नाल देखना, किस तरीके नाल तुहाडी जिहड़ी डायलॉग डिलीवरी है, किस तरीके नाल तुहाडी जिहड़ी गुफ्तगू, खास करके जिहड़ी है मेहदी बरादरान खान बरादरान। हाँ जी हाँ जी बिल्कुल बिल्कुल, वो बस मुख्तलिफ पीस उहदे अपना चंक उहदे तुसीं देखे होणगे, उहदे अपना शो साडे चल रहे। अच्छा मैं न्यू टीवी आ गया वा। अच्छा अच्छा हाँ जी, न्यू टीवी शो मेरा चल रहा है जबरदस्त दिन तो। ओके ओके ते वसी शाह साहब बड़े अच्छे शायर भी ने, होस्ट भी ने, शायर भी ने, और वो एक जरा डिफरेंट जहा प्रोग्राम है अज दे यानी कि लिहाज नाल कि उहदे च मैं खुद जिहड़ा ना जी वो अपना डमीज कर रहे हैं, कैरेक्टर कर रहे हैं मुख्तलिफ। मैं देखे ने कुछ लोगों ने बाहर गार्डन च भी बनाया जी जी गार्डन च, उहदे च अपना नसीबो लाल साहब बिल्कुल बिल्कुल दी पैरोडी बिल्कुल बड़े कमाल दे प्रोग्राम जना ਤੁਹਾਡੀ ਜਿਹਦੇ ਪਿੱਛੇ ਤੁਸੀਂ ਹੋਵੋ ਇਹਦੇ ਵੱਡੇ ਵੱਡੇ ਮਤਲਬ ਸਨੀ ਭਾਈ ਦੀ ਵੀ ਪੈਰੋਡੀ ਕਰਨਾ ਉਹਦੇ ਬੜਾ ਮਜ਼ਾ ਆਉਂਦਾ। ਤੇ ਅੱਛਾ ਅੱਛਾ ਇਹ ਜਿਹੜਾ ਪ੍ਰੋਗਰਾਮ ਨੇ ਪਹਿਲਾਂ ਤੁਸੀਂ ਖਬਰਨਾ ਖਬਰਦਾਰ ਵਗੈਰਾ ਚ ਵੀ ਕਰਦੇ ਰਹੇ ਜੀ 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 ਆਫਤਾਬ ਸਾਹਿਬ ਨਾਲ? ਹਾਂਜੀ ਮੈਂ ਉਹਨਾਂ ਨਾਲ ਕੋਈ ਆਪਣਾ ਭਾਜੀ 12 ਸਾਲ ਦਾ ਸਾਥ ਸਾਡਾ ਰਿਹਾ, ਫਿਰ ਅਸੀਂ ਉੱਥੋਂ ਸਿੱਖ ਪੁੱਛ ਕੇ ਅਤੇ ਅੱਗੇ ਨਿਕਲ ਗਏ, ਸਫ਼ਰ ਤਾਂ ਚੱਲ ਰਿਹਾ ਲੇਕਿਨ ਰਾਹਾਂ ਥੋੜ੍ਹੀਆਂ ਜੁਦਾ ਹੋ ਗਈਆਂ। ਅੱਛਾ ਲੇਕਿਨ ਤੁਹਾਡੇ ਬਾਰੇ ਜਿਵੇਂ ਜ਼ਿਕਰ ਕਰਦੇ ਹਨ ਜਦੋਂ ਤੁਸੀਂ ਮਤਲਬ ਉੱਥੋਂ ਹਟੇ ਹੋ ਜਾਂ ਛੱਡਿਆ ਤੁਸੀਂ ਤਾਂ ਜੋ ਵੀ ਤੁਹਾਡੀ ਗੱਲਬਾਤ ਹੋਈ ਹੈ ਤੁਸੀਂ ਉੱਥੇ ਕੰਮ ਕਰਨਾ ਛੱਡਿਆ, ਜਿਸ ਤਰੀਕੇ ਨਾਲ ਜਦੋਂ ਤੁਹਾਡਾ ਜ਼ਿਕਰ ਚੱਲਦਾ ਰਿਹਾ ਨਾ ਉਹਨਾਂ ਦੇ ਐਪੀਸੋਡ 'ਚ ਕਿਸੇ ਐਪੀਸੋਡ ਦੇ ਵਿੱਚ,
तो जिस तरह ਤੁਹਾਡਾ ਜ਼ਿਕਰ ਕਰਦੇ ਰਹੇ ਨੇ ਕਿ ਯਾਰ ਉਹ ਵਰਗਾ ਬੰਦਾ ਨਹੀਂ ਕੋਈ, ਇੱਕ ਤੁਹਾਡਾ ਇੱਕ ਅਮਾਨੁੱਲਾ ਸਾਹਿਬ। ਹਾਂਜੀ ਹਾਂਜੀ ਹਾਂਜੀ, ਬਸ ਉਹਨਾਂ ਦੀ ਮੁਹੱਬਤ ਔਰ ਉਹਨਾਂ ਦੀ ਸ਼ਫਕਤ ਹੈ, ਕਿਉਂਕਿ ਉਸਤਾਦ ਨੇ ਉਹਨਾਂ ਕੋਲ ਬਹੁਤ ਕੁਝ ਸਿੱਖਿਆ ਔਰ ਬੜੀ ਮੇਰੀ ਔਰ ਆਫਤਾਬ ਸਾਹਿਬ ਦੀ ਬੜੀ ਕੈਮਿਸਟਰੀ ਮਿਲਦੀ। ਹਾਂਜੀ ਬਹੁਤ ਮਿਲਦੀ ਹੈ, ਔਰ ਜਦੋਂ ਮੈਂ ਵੀ ਮਿਸ ਕਰ ਰਿਹਾ ਇੱਥੇ ਬਹਿ ਕੇ, ਉਹ ਵੀ ਮਿਸ ਕਰ ਰਹੇ ਹੋਣਗੇ। ਲਾਜ਼ਮੀ ਬਾਤ ਹੈ ਭਾਅ ਜੀ, ਉਹ ਜਦੋਂ ਜੋੜ ਮੇਲੇ ਆਪਸ 'ਚ ਰਲਦੇ ਨੇ ਅਤੇ ਜ਼ੇਨ ਨਾ ਜ਼ੇਨ ਮਿਲਦੇ ਨੇ ਔਰ ਫਿਰ ਇੱਕ ਹੋਰ ਇੱਕ ਨਵੀਂ ਚੀਜ਼ ਕ੍ਰੀਏਟ ਹੁੰਦੀ ਹੈ, ਅਤੇ ਉਹ ਬੜਾ ਅੱਛਾ ਉਹਨਾਂ ਦਾ ਸਾਥ ਰਿਹਾ ਉਹਨਾਂ ਦੇ ਨਾਲ। ਫਿਰ ਬੜਾ ਵਾਈਜ਼ ਬੰਦਾ ਜੀ ਉਹ ਜੀ, ਕਿਆ ਬਾਤ ਕਿਆ ਬਾਤ, ਹਰ ਫੀਲਡ 'ਚ ਮਾਸ਼ਾਅੱਲਾ, ਔਰ ਕਿਸੇ ਵੀ ਸਬਜੈਕਟ 'ਤੇ ਗੱਲ ਕਰੋ ਬੜੀ ਕਮਾਲ ਦੀ ਉਹਦੀ ਹਾਜ਼ਰ ਜਵਾਬ ਦੀ ਗੱਲ ਹੁੰਦੀ ਹੈ, ਔਰ ਬੜੀ ਰਿਸਰਚ ਕੀਤੀ ਉਸ ਬੰਦੇ ਨੇ ਮਾਸ਼ਾਅੱਲਾ ਤੌਰ 'ਤੇ ਆਪਣੇ ਕੰਮ ਦੇ ਵਿੱਚ। ਮਾਸ਼ਾਅੱਲਾ ਉਹ ਯਕਤਾ ਨੇ ਆਪਣੇ ਐਜ਼ ਹੋਸਟ ਐਜ਼ ਯਾਨੀ ਕਿ ਜਿੰਨੀਆਂ ਵੀ ਜਿੰਨੇ ਵੀ ਸ਼ੋਅਬੇ ਨੇ ਉਹਨਾਂ ਦੇ ਸ਼ੋਅ ਦੇ ਰਿਲੇਟਡ, ਕਿਆ ਬਾਤ ਹੈ ਮਾਸ਼ਾਅੱਲਾ ਬੜੇ। ਹਨੀ ਸਾਹਿਬ, ਜਦੋਂ ਅਸੀਂ ਗੱਲ ਕਰਦੇ ਹਾਂ ਕਾਮੇਡੀ ਦੀ, ਮਜ਼ਾਕ ਦੀ ਗੱਲ ਕਰਦੇ ਹਾਂ, ਅੱਜ ਦੁਨੀਆ ਦੇ ਵਿੱਚ ਹਾਸੇ ਜਿਹੜੇ ਨੇ ਮੁੱਕਦੇ ਜਾ ਰਹੇ ਨੇ, ਜਿਹੜੇ ਅਸਲੀ ਹਾਸੇ ਜੀ ਬਿਲਕੁਲ, ਨਕਲੀ ਹਾਸੇ ਸਾਨੂੰ ਜਾਂ ਫਿਲਮਾਂ 'ਚ ਮਿਲਦੇ ਨੇ ਯੂਟਿਊਬ 'ਤੇ, ਫੇਸਬੁੱਕ 'ਤੇ ਜਾਂ ਫਿਰ ਸਟੇਜਾਂ 'ਤੇ ਮਿਲਦੇ ਨੇ, ਜਿਹੜੇ ਅਸਲੀ ਹਾਸੇ ਨੇ, ਜਿਹੜੇ ਸਾਡੇ ਬਜ਼ੁਰਗ ਹੱਸਿਆ ਕਰਦੇ ਸਨ, ਜਿਹੜੇ ਦਾਨਿਸ਼ਵਰ ਹੱਸਿਆ ਕਰਦੇ ਸਨ, ਜਿਹੜੇ ਸੱਚੇ ਲੋਕ, ਜਿਹੜੇ ਇਮਾਨਦਾਰ ਲੋਕ ਜਦੋਂ ਹੱਸਿਆ ਕਰਦੇ ਸਨ, ਉਹ ਖਤਮ ਹੁੰਦੇ ਜਾ ਰਹੇ ਨੇ ਇਹਦੇ ਬਾਰੇ, ਕਿਉਂਕਿ ਤੁਸੀਂ ਲੋਕਾਂ ਨੂੰ ਹਸਾਉਣ ਦਾ ਕੰਮ ਕਰਦੇ ਹੋ, ਤੁਸੀਂ ਉਹਨਾਂ ਨੂੰ ਇੱਕ ਨਵੀਂ ਜ਼ਿੰਦਗੀ ਦਿੰਦੇ ਹੋ ਜੀ ਬਿਲਕੁਲ, ਔਰ ਇਹ ਬੜਾ ਵੱਡਾ ਕੰਮ ਹੈ। ਤੁਹਾਨੂੰ ਸ਼ਾਇਦ ਤੁਸੀਂ ਇਸ ਚੀਜ਼ ਨੂੰ ਪਤਾ ਨਹੀਂ ਕਿਵੇਂ ਤੋਲਦੇ ਹੋ, ਮੈਂ ਸਮਝਦਾ ਕਿ ਇੱਕ ਬਹੁਤ ਵੱਡਾ ਕੰਮ ਕਰ ਰਹੇ ਹੋ ਜਿਹਦੇ ਵਿੱਚ ਪੁੰਨ ਵੀ ਨੇ ਅਤੇ ਫਲੀਆਂ ਵੀ ਨੇ ਜੀ ਬਿਲਕੁਲ। ਇਸ ਤਰ੍ਹਾਂ ਹੀ ਭਾਅ ਜੀ, ਇਹ ਅਸਲ 'ਚ ਨਾ ਜੀ ਖੁਦਾ ਦਾ ਸਲਾਹਿਤ ਹੈ, ਜਿਵੇਂ ਹਰ ਸ਼ੋਬੇ ਦੇ ਵਿੱਚ, ਜਿਵੇਂ ਡਾਕਟਰਸ ਨੇ, ਇੰਜੀਨੀਅਰਸ ਨੇ, ਸਾਇੰਸਦਾਨ ਨੇ, ਮਿਊਜ਼ਿਕ ਦੇ ਲੋਕ ਨੇ, ਠੀਕ ਹੈ ਜੀ, ਇਹ ਕੋਈ ਪਿਓਰ ਨਾ ਜੀ ਕੋਈ ਕੋਈ ਰੱਬ ਦੀ ਕੋਈ ਅਤਾ ਹੁੰਦੀ ਹੈ ਇਹਨਾਂ ਲੋਕਾਂ ਨੂੰ, ਹੁੰਦੇ ਸਾਰੇ ਉਸ ਤਰ੍ਹਾਂ ਦੇ ਨੇ, ਇੱਕੋ ਜਿਹੇ ਨੇ, ਲੇਕਿਨ ਕੁਛ ਲੋਕ ਜ਼ਰਾ ਡਿਫਰੈਂਟ ਜਿਹੇ ਹੋ ਜਾਂਦੇ ਨੇ, ਉਹਨਾਂ ਦੀ ਸ਼ਨਾਖਤ ਕੁਛ ਡਿਫਰੈਂਟ ਜਿਹੀ ਹੋ ਜਾਂਦੀ ਹੈ, ਉਹਨਾਂ ਨੂੰ ਕੁਛ ਇਨਾਮਾਤ ਦੇ ਨਾਲ ਪਰਵਰਦਿਗਾਰ ਨੇ, ਰੱਬ ਨੇ ਨਵਾਜ਼ਣਾ, ਤੋ ਮੇਰਾ ਖਿਆਲ ਅਸੀਂ ਉਹਨਾਂ ਲੋਕਾਂ ਦੇ ਵਿੱਚ ਹੀ ਸਾਨੂੰ ਜਿਹਨਾਂ ਉਹ ਅੱਲਾ ਪਾਕ ਨੇ ਸ਼ਾਮਿਲ ਕਰ ਲਿਆ ਕਿ ਲੋਕ ਵੇਖਦੇ ਨੇ ਅਤੇ ਹੱਸਣ ਲੱਗ ਪੈਂਦੇ ਨੇ, ਠੀਕ ਹੈ, ਅਤੇ ਉਹ ਮੈਂ ਤਾਂ ਇਹੀ ਸੋਚਣਾ ਕਿ ਇਹ ਸਭ ਕੁਛ ਇੱਕ ਡਿਊਟੀ ਹੈ ਰੱਬ ਵੱਲੋਂ, ਕਿ ਤੁਸੀਂ ਜਿਹੜੇ ਵੀ ਸ਼ੋਬੇ ਦੇ ਵਿੱਚ ਹੈਗੇ ਹੋ, ਤੁਸੀਂ ਆਪਣੀ ਅਗਰ ਡਿਊਟੀ ਪ੍ਰੋਪਰ ਤਰੀਕੇ ਨਾਲ ਅੰਜਾਮ ਦੇ ਰਹੇ ਹੋ, ਫਿਰ ਤੁਹਾਨੂੰ ਉਹਦਾ ਰਿਗਾਰਡ ਮਿਲਦਾ ਹੈ ਮੁਹੱਬਤ ਦੀ ਸ਼ਕਲ 'ਚ, ਔਨਰ ਦੀ ਸ਼ਕਲ 'ਚ, ਲੋਕ ਤੁਹਾਡੇ ਨਾਲ ਪਿਆਰ ਕਰਦੇ ਨੇ, ਤੁਹਾਡੀ ਇੱਜ਼ਤ ਕਰਦੇ ਨੇ, ਤੁਹਾਡੀ ਰਿਸਪੈਕਟ ਕਰਦੇ ਨੇ, ਔਰ ਯਾਨੀ ਕਿ ਤੁਹਾਡੇ ਤੁਹਾਡੇ ਕਹਿਣ ਦਾ ਸਿਰਫ ਤੁਹਾਡੇ ਲਫ਼ਜ਼ ਜਿਹੜੇ ਨੇ ਉਹ ਉਹਨਾਂ ਦੇ ਹਾਸੇ ਯਾਨੀ ਕਿ ਮੁਹਤਾਜ ਨਹੀਂ ਹੁੰਦੇ, ਬਿਲਕੁਲ ਜੀ ਬਿਲਕੁਲ, ਬਹੁਤ ਵੱਡੀ, ਉਹਦੇ ਵਿੱਚ ਰਾਜ਼ੀ ਹੋ ਜਾਂਦੇ ਨੇ, ਉਹ ਸਿਰਫ ਕਹਿੰਦੇ ਯਾਰ ਅਸੀਂ ਇੱਕ ਨਜ਼ਰ ਵੇਖ ਰਿਹਾ ਸੀ ਰਾਜ਼ੀ, ਤੁਹਾਡੇ ਵਾਲਿਦ ਸਾਹਿਬ, ਤੁਹਾਡੇ ਫਾਦਰ ਸਾਹਿਬ, ਅੱਲਾਹ ਤੁਹਾਨੂੰ ਜੰਨਤ ਨਸੀਬ ਕਰੇ, ਔਰ ਮੈਂ ਅਕਸਰ ਮੈਂ ਗੱਲ ਕਰਿਆ ਕਰਦਾ ਕਿ ਉਹਨਾਂ ਨੂੰ ਮੈਂ ਸਟੇਜਾਂ 'ਤੇ ਸੁਣਿਆ, ਮੈਂ ਉਹਨਾਂ 'ਤੇ ਇੱਕ ਲਾਈਵ ਸ਼ੋਅ ਦੇਖਿਆ ਮੈਡਮ ਨੂਰ ਜਹਾਂ ਦੇ ਨਾਲ, ਹਾਂਜੀ, ਦਮਾਊਟ ਫੁੱਟਬਾਲ ਦੇ ਵਿੱਚ 1985 ਦੀ ਗੱਲ ਹੈ, ਔਰ ਬੜਾ ਕਮਾਲ ਦੀ ਉਹਨਾਂ ਦੀ ਕਾਮੇਡੀ ਹੁੰਦੀ ਸੀ, ਬੜੀ ਕਮਾਲ ਦੀ, ਆਹਾ ਕੈਸੀ ਗੱਲ ਨਿਕਲ ਗਈ ਹੁੰਦੀ, ਜਿਸ ਤਰ੍ਹਾਂ ਤੁਸੀਂ ਹੋ ਨਾ, ਤੁਹਾਡਾ ਸਟਾਈਲ ਹੈ, ਅਤੇ ਤੁਸੀਂ ਪਹਿਲੀ ਵਾਰੀ ਜਦੋਂ ਇਸ ਫੀਲਡ 'ਚ ਆਏ ਹੋ ਜੀ ਜੀ, ਅਤੇ ਤੁਸੀਂ ਕਿਹੜੀ ਜਗ੍ਹਾ ਲੋਕਾਂ ਨੂੰ ਹਸਾਇਆ ਪਹਿਲੀ ਵਾਰੀ, ਕਿੱਥੇ ਹਸਾਇਆ, ਕਿਸ ਤਰ੍ਹਾਂ ਦੀ ਕੋਈ ਗੱਲਬਾਤ ਹੋਈ? ਮੈਂ ਭਾਅ ਜੀ ਜਦੋਂ ਇਸ ਫੀਲਡ ਦੇ ਵਿੱਚ ਜੁਰਤ ਕਰਨ ਦੀ ਕੋਸ਼ਿਸ਼ ਕੀਤੀ, ਕਿਉਂਕਿ ਜੁਰਤ ਅਲੱਗ ਜੁਰਤ ਅਲੱਗ, ਬੜਾ ਬੜਾ ਹਾਰਡ ਸਬਜੈਕਟ ਹੈ, ਲੋਕ ਕਹਿ ਦਿੰਦੇ ਨੇ ਕਿ ਬੜਾ ਈਜ਼ੀ ਹੈ, ਤੋ ਮੈਨੂੰ ਬੜਾ ਪਹਿਲੇ ਜੀ ਤਨਕੀਦ ਦਾ ਸਾਹਮਣਾ ਮੈਂ ਬਹੁਤ ਕੀਤਾ, ਔਰ ਉਹ ਲਾਜ਼ਮ ਗੱਲ ਹੈ, ਕਿਉਂਕਿ ਮੈਂ ਜਿਸ ਸਫ਼ਰ 'ਤੇ ਨਿਕਲਣਾ ਚਾਹ ਰਿਹਾ ਸਾਂ, ਉਹ ਸਫ਼ਰ ਦੀ ਜਿਹੜੀ ਸਭ ਤੋਂ ਵੱਡੀ ਅਕੈਡਮੀ ਸੀ ਉਹ ਮੇਰੇ ਹੀ ਘਰ ਸੀ, ਅਤੇ ਉਹਦਾ ਇੱਕ ਨਲਾਇਕ ਜਿਹਾ ਸਟੂਡੈਂਟ ਬਣ ਕੇ, ਅਤੇ ਉਹਨਾਂ ਕੋਈ ਇਜਾਜ਼ਤ ਲੈ ਕੇ, ਅਤੇ ਮੈਂ ਬਸ ਨਿਕਲਿਆ, ਅਤੇ ਕੋਸ਼ਿਸ਼ ਕੀਤੀ, ਮੈਨੂੰ ਇੰਨਾ ਯਕੀਨ ਕਰੋ, ਮੈਨੂੰ ਇੰਨਾ ਆਈਡੀਆ ਨਹੀਂ ਸੀ, ਅਤੇ ਜਿਹੜੀ ਤੁਸੀਂ ਪਹਿਲੀ ਵਾਰ ਜੋ ਸਟੇਜ ਕੀਤਾ ਜਾਂ ਥੀਏਟਰ ਕੀਤਾ, ਜੀ ਜੀ ਜੀ, ਅਤੇ ਕੀ ਤੁਹਾਡਾ ਐਕਸਪੀਰੀਅੰਸ ਸੀ? ਮੇਰੀਆਂ ਜੀ ਲੱਤਾਂ ਕੰਬ ਰਹੀਆਂ ਸਨ, ਜਿਵੇਂ ਸਾਡੇ ਆਪਣਾ ਸਿਆਸਤਦਾਨ ਨੇ ਆਪਣਾ ਬਿਲਾਵਲ ਸਾਹਿਬ, ਜਿਵੇਂ ਹੁਣ ਕੰਬ ਰਹੀਆਂ, ਆ ਜਿਵੇਂ ਹੁਣ ਕੰਬਣ ਰਹੀਆਂ, ਅਤੇ ਉਹ ਯਾਨੀ ਕਿ ਲੱਤਾਂ ਕੰਬ ਰਹੀਆਂ ਸਨ, ਔਰ ਬਿਲਕੁਲ ਹਵਾਸ ਬੇਹਵਾਸਾ ਜਿਹਾ ਹੋਇਆ ਸਨ, ਕਿਉਂਕਿ 1200-1300 ਲੋਕਾਂ ਦਾ ਹਾਲ ਸੀ ਜਿੱਥੇ ਮੈਂ ਉੱਥੇ ਪਰਫੋਰਮ ਕਰਨਾ, ਅਤੇ ਮੈਂ ਅੰਦਰ ਜਾਵਾਂ ਅਤੇ ਉਹ ਲੋਕਾਂ ਨੂੰ ਵੇਖਾਂ, ਫਿਰ ਮੈਂ ਬਾਹਰ ਆ ਜਾਵਾਂ, ਫਿਰ ਉਹ ਪਿੱਛੋਂ ਡਾਇਰੈਕਟਰ ਨੂੰ ਕਹੋ ਜਾਓ ਕੀ ਕਰਨ ਦਾ, ਉਹ ਫਿਰ ਮੈਂ ਅੰਦਰ ਜਾਵਾਂ, ਉਹ ਮੈਨੂੰ ਇਹ ਉਹ ਇੰਝ ਲੱਗੇ ਕਿ ਜਿਵੇਂ ਮੈਨੂੰ ਖਾ ਪੀ ਜਾਣਗੇ, ਠੀਕ ਹੈ, ਉੱਥੇ ਤੁਸੀਂ ਕਿਹਾ ਸੀ ਵੀ ਬੰਦੇ ਬੰਦੇ ਗੋਭੀ ਗੋਭੀ ਆ, ਉਹ ਫਿਰ ਮੈਂ ਇੱਕ ਲਮਹਾ ਮੇਰੇ 'ਤੇ ਐਸਾ ਆਇਆ ਕਿ ਮੈਂ ਕਿਹਾ ਕਿ ਹੁਣ ਆ ਤਾਂ ਗਿਆ ਅਤੇ ਅੱਲਾ ਵਾਰਸ, ਉਹ ਮੈਂ ਪਹਿਲੀ ਗੱਲ ਕੀਤੀ ਨਾ, ਅਤੇ ਉਹ ਅੱਛਾ ਕੁਦਰਤੀ ਗੱਲ ਹੈਗੀ ਹੈ ਕਿ ਪਹਿਲੀ ਪਰਫੋਰਮੈਂਸ 'ਚ ਨਾ ਸੀਨ ਇਹੋ ਜਿਹਾ ਸੀ ਕਿ ਇੱਕ ਘਬਰਾਇਆ ਜਿਹਾ ਕਰੈਕਟਰ, ਅਤੇ ਉਹ ਮੈਂ ਆਪਣੇ ਕਰੈਕਟਰ 'ਤੇ ਪੂਰਾ ਫਿੱਟ ਆ ਰਿਹਾ ਸੀ, ਉਹ ਲੋਕਾਂ ਨੇ ਹੱਸਣਾ ਸ਼ੁਰੂ ਕੀਤਾ,
ਅਤੇ ਮੈਂ ਉਹ ਕੋਨਫੀਡੈਂਟ ਹੁੰਦਾ ਗਿਆ, ਮੇਰੇ 'ਚ ਆਕਸੀਜਨ ਵੱਧਦੀ ਗਈ, ਮੈਂ ਤਾਕਤ ਆਉਂਦੀ ਗਈ। ਉਹ 2-4-5 ਲਾਫਟਰ ਆਏ ਨੇ, ਹਾਸਾ ਆਇਆ, ਫਿਰ ਇੱਕ ਜਗ੍ਹਾ ਮੈਨੂੰ ਇੰਝ ਕਰਕੇ ਧੱਕਾ ਵੱਜਦਾ, ਮੈਂ ਡਿੱਗਿਆ ਥੱਲੇ, ਅਤੇ ਉਹ ਲੋਕਾਂ ਨੇ ਕਲੈਪ ਕਰਦੇ, ਹਾਲਾਂਕਿ ਮੈਨੂੰ ਬੜੀ ਜ਼ੋਰ ਦੀ ਸੱਟ ਲੱਗੀ, ਲੇਕਿਨ ਮੈਂ ਮਹਿਸੂਸ ਨਹੀਂ ਕਰਾਇਆ। ਉਹ ਜਦੋਂ ਮੈਂ ਉੱਠ ਕੇ ਖਲੋਤਾ ਅਤੇ ਉਹ ਮੇਰੀ ਦੁਨੀਆ ਬਦਲ ਗਈ ਸੀ, ਉਹ ਕੋਨਫੀਡੈਂਸ ਦਾ, ਉਹ ਜਿਹੜੀ ਤਾਰ ਸੀ ਨਾ, ਉਹ ਤਾਰ ਮੇਰੀ ਜੋੜ ਗਈ ਸੀ। ਅੱਛਾ, ਤੁਸੀਂ ਸਮਝਦੇ ਹੋ ਕਿ ਜਿਹੜਾ ਇਸ ਤਰ੍ਹਾਂ ਦਾ ਇੰਸੀਡੈਂਟ ਹੋਣਾ ਜ਼ਿੰਦਗੀ ਦੀ ਪਹਿਲੀ ਪਰਫੋਰਮੈਂਸ ਦੇ ਵਿੱਚ, ਚਾਹੇ ਉਹ ਸਿੰਗਰ ਹੈ ਜਾਂ ਕਮੇਡੀਅਨ ਹੈ ਜਾਂ ਐਕਟਰ ਹੈ, ਕਿਉਂਕਿ ਇਹ ਵੱਖਰੇ ਵੱਖਰੇ ਫੀਲਡ ਹੈ ਜੀ, ਬਿਲਕੁਲ ਦੂਸਰੀ ਕੈਟਾਗਰੀ ਹੈ, ਲੇਕਿਨ ਜਦੋਂ ਪਹਿਲੀ ਵਾਰੀ ਗੱਲ ਬਣ ਜਾਵੇ ਕਿਸੇ ਦੀ, ਅਤੇ ਫਿਰ ਉਹਨੂੰ ਮਤਲਬ ਜ਼ਿਆਦਾ ਹੌਸਲਾ ਹੋ ਜਾਂਦਾ, ਨਹੀਂ ਤਾਂ ਕਈ ਵਾਰੀ 5-7 ਵਾਰੀ ਫੇਲ ਹੋ ਜਾਵੇ ਬੰਦਾ ਨਾ, ਉਹ ਕਹਿੰਦਾ ਛੱਡ ਯਾਰ, ਕੀ ਕਰਨਾ ਇਹੋ ਜਿਹੇ ਕੰਮ ਨੂੰ, ਸਾਡੇ ਨਾਲ ਨਹੀਂ ਬਣਦੇ। ਸਾਡੇ ਇਸ ਫੀਲਡ ਦੇ ਵਿੱਚ ਨਾ ਭਾਜੀ, ਬੜੀਆਂ ਬੜੇ ਯਾਨੀ ਕਿ ਉਤਾਰ ਚੜਾਓ ਨੇ ਬਹੁਤ ਜ਼ਿਆਦਾ। ਬਾਸ ਕੋ ਤਾਂ ਹੁੰਦਾ ਕਿ ਬੰਦੇ ਦਾ ਪਹਿਲਾ ਗਾਣਾ, ਬੰਦੇ ਦਾ ਪਹਿਲਾ ਕੈਰੈਕਟਰ ਹਿੱਟ ਹੋ ਜਾਵੇ, ਉਸ ਤੋਂ ਬਾਅਦ ਉਹ ਖਤਮ ਹੋ ਜਾਂਦਾ। ਇਸ ਦੀ ਵੀ ਦਾਸਤਾਨਾ ਹੈ ਸਾਡੇ, ਠੀਕ ਹੈ ਨਾ ਜੀ। ਅਤੇ ਮੇਰੇ ਹਿਸਾਬ ਨਾਲ ਇਹਦੇ 'ਚ ਹੈ ਕਿ ਉਹ ਸਲੋ ਐਂਡ ਸਟੱਡੀ ਵਿਨ ਦਾ ਰੇਸ ਵਾਲਾ ਹਿਸਾਬ ਹੈ ਕਿ ਤੁਸੀਂ ਉੱਠਦੇ ਹੋ, ਠੀਕ ਹੈ ਜੀ, ਡਿੱਗਦੇ ਹੋ, ਢਹਿੰਦੇ ਹੋ, ਫਿਰ ਉੱਠਦੇ ਹੋ, ਡਿੱਗਦੇ, ਇਹ ਪ੍ਰੋਸੈਸ ਮੇਰੇ ਹਿਸਾਬ ਨਾਲ ਚੱਲਦਾ ਰਹਿਣਾ ਚਾਹੀਦਾ। ਇਹ ਤੁਹਾਡੇ ਅੰਦਰ ਦੇ ਫਨਕਾਰ ਨੂੰ ਮਰਨ ਨਹੀਂ ਦਿੰਦਾ, ਕਿਉਂਕਿ ਜਦੋਂ ਤੁਹਾਨੂੰ ਮੰਜ਼ਿਲ ਮਿਲ ਗਈ ਅਤੇ ਉਹ ਤੁਹਾਡੀ ਐਫਰਟ ਖਤਮ ਹੋ ਜਾਂਦੀ, ਉਹ ਤੁਸੀਂ ਉਹ ਜਨੂੰਨ ਮਰ ਜਾਂਦਾ, ਉਹ ਜਨੂੰਨ ਮਰ ਜਾਂਦਾ। ਅਤੇ ਉਹ ਮੈਂ ਆਪਣੇ ਵਾਲਦ ਸਾਹਿਬ ਅਲਬੇਲਾ ਸਾਹਿਬ ਮਰੂਮ, ਅੱਲਾਹ ਉਹਨਾਂ ਜਨਤਾ ਚ ਕਰੇ, ਮੈਂ ਉਹਨਾਂ ਨੂੰ ਬੜਾ ਬਾਰੀਕੀ ਨਾਲ ਓਬਜ਼ਰਵ ਕੀਤਾ, ਮੈਂ ਉਹਨਾਂ ਨੂੰ ਦੇਖਿਆ, ਲੋਕ ਉਹਨਾਂ ਦੀ ਫਿਕਰੇ ਦੀ ਅਦਾਇਗੀ, ਉਹਨਾਂ ਦਾ ਬਹਿਣਾ, ਉਹਨਾਂ ਦਾ ਤੁਰਨਾ, ਉਹਨਾਂ ਦਾ ਗੱਲ ਕਰਨਾ, ਉਹਨਾਂ ਦੀ ਤਬੀਅਤ ਨੂੰ ਮੈਂ ਆਪਣੇ ਅੰਦਰ ਨਾ ਯਾਨੀ ਕਿ ਸਮੋ ਲਿਆ, ਠੀਕ ਹੈ ਜੀ। ਅਤੇ ਉਹ ਮੈਨੂੰ ਵੀ ਇਸ ਚੀਜ਼ ਦਾ ਆਈਡੀਆ ਨਹੀਂ ਸੀ ਕਿ ਮੈਂ ਕਿੰਨਾ ਕੁ ਉਹਨਾਂ ਨੂੰ ਓਬਜ਼ਰਵ ਕੀਤਾ ਹੈ, ਕਿ ਉਹ ਚੀਜ਼ਾਂ ਲੋਕ ਦੱਸਦੇ ਨੇ, ਮੈਨੂੰ ਨਹੀਂ ਪਤਾ, ਮੈਂ ਅੱਜ ਵੀ ਉਹੀ ਹਾਂ ਪਹਿਲੇ ਸਾਂ। ਅਤੇ ਉਹ ਲੋਕ ਦੋਸਤ ਪਿਆਰ ਕਰਨ ਵਾਲੇ ਦੱਸਦੇ ਨੇ ਕਿ ਯਾਰ ਤੇਰੇ ਸ਼ਕਲ ਤੇਰੀ ਅਲਬੇਲਾ ਸਾਹਿਬ ਵਰਗੀ ਹੋ ਗਈ, ਤੇਰੀ ਗੱਲ ਕਰਨ ਦਾ ਅੰਦਾਜ਼, ਬਿਲਕੁਲ ਬਿਲਕੁਲ, ਉਹਨਾਂ ਜਦੋਂ ਕੋਈ ਖਾਸ ਕਰਕੇ ਬਜ਼ੁਰਗੀ ਦਾ ਰੋਲ ਕਰ ਜੀ ਜੀ, ਅਤੇ ਉਹਨਾਂ ਵਰਗਾ ਹੋ ਗਿਆ, ਅਤੇ ਯਾਰ ਇਹ ਕੀ ਗੱਲ ਹੈ, ਮੈਂ ਕਿਹਾ ਜੀ ਮੈਨੂੰ ਨਹੀਂ ਪਤਾ, ਮੈਂ ਕਿਹਾ ਉਹ ਰੋਲ ਨਹੀਂ ਬਜ਼ੁਰਗ ਬੰਦਾ ਹੁੰਦਾ ਤਾਂ ਭਾਜੀ ਹੈ, ਲੇਕਿਨ ਮਹਿਸੂਸ ਕਰਨ ਕੌਸਰੀ ਨਹੀਂ ਨਾ ਹੋਣ ਦਿੰਦੇ, ਕੌਸਰੀ ਕਿਤੇ ਕੌਸਰੀ ਆਉਣ ਦੇ ਹੀ ਆ ਆਪਣੇ ਦਰਸ਼ਕਾਂ ਵਾਸਤੇ, ਬੜੀ ਖੁਸ਼ਖਬਰੀ ਵਾਲੀ ਗੱਲ ਆ, ਪਹਿਲੀ ਵਾਰੀ ਮਤਲਬ ਪਹਿਲਾਂ ਨਹੀਂ ਉਹਨਾਂ ਨੂੰ ਸੁਣਿਆ ਕਦੇ ਵੀ ਇੱਥੇ, ਨਹੀਂ ਆਏ ਆ, ਲੇਕਿਨ ਹੁਣ ਐਤ ਕੀ ਜਰਾ ਮੇਰੇ ਕਹਿਣ 'ਤੇ ਆਈ ਹੈ ਕਾਸਰੀ, ਤਾਂ ਮੈਂ ਚਾਹੁੰਦਾ ਕਿ 3 ਰੰਗੀਲੇ ਡਰਾਮਾ ਆਉਣ ਡਿਆ, 2 ਜੁਲਾਈ ਖੂਬਸੂਰਤ ਖਾਲ ਆ ਲੈਸਟਰ 'ਚ, ਤਾਂ ਆਪਣੇ ਬਾਬਰ ਮੁਸ਼ਤਾਕ ਸਾਹਿਬ ਉਹਨੂੰ ਇੱਥੇ ਔਰਗਨਾਈਜ਼ ਕਰਨ ਡਿਆ, ਤਾਂ ਮੇਰੀ ਖਾਹਿਸ਼ ਆ ਕਿ ਟੀਮ ਬੜੀ ਵਧੀਆ ਆਉਣ ਡਈ ਆ, ਆਪਣਾ ਠਾਕਰ ਵੀ ਆਉਣ ਡਿਆ, ਇਫਤਖਾਰ ਠਾਕੁਰ, ਬੜਾ ਉਹਦਾ ਮੂੰਹ ਆ ਜਿਵੇਂ ਚਾਕੂ ਬੰਦ ਕੀਤਾ ਹੁੰਦਾ, ਤਾਂ ਆਪਣਾ ਨਸੀਮ ਬਿੱਕੀ ਸਾਹਿਬ ਆਉਣ ਡਿਆ, ਬੜਾ ਸੁੱਜੇ ਪੱਲੇ ਵਰਗਾ ਮੂੰਹ ਆ ਉਹਨਾਂ ਦਾ, ਤਾਂ ਹਨੀਲ ਬਿੱਲਾ, ਉਹ ਵੀ ਕੋਈ ਨਲਾਇਕ ਜਿਹਾ ਮੁੰਡਾ, ਚਲੋ ਤੁਹਾਡੇ ਕਾਲੇ ਖਾਨ ਪੁੱਤਰ ਨਹੀਂ ਆ ਰਿਹਾ, ਕਾਲੇ ਖਾਨ ਨੂੰ ਮੈਂ ਅਮਾਨਤਨ ਕਿਸੇ ਨੂੰ ਦੇ ਦਿੱਤਾ ਭਾਜੀ, ਅੱਛਾ ਦੇ ਦਿੱਤਾ, ਉਹ ਵੱਢਦਾ ਹੁੰਦਾ ਦਿਨ ਜਾਂ ਰਾਤੀ, ਨਹੀਂ ਉਹ ਰਾਤ ਦਿਨ, ਤਾਂ ਟੀਮ ਬਹੁਤ ਵਧੀਆ ਹੁਣ ਡਈ ਆ, ਤਾਂ ਮੈਂ ਕਹਿੰਦਾ ਫੈਮਿਲੀ ਆਪਣੀਆਂ ਧੀਆਂ ਭੈਣਾਂ ਬੇਟੀਆਂ ਆਪਣੀਆਂ ਸਾਡੀਆਂ ਭਰਜਾਈਆਂ ਨੂੰਹਾਂ ਸਭ ਆਓ, ਤਾਂ ਡਰਾਮਾ ਦੇਖੋ, ਫੈਮਿਲੀ ਡਰਾਮਾ ਬੜਾ ਵਧੀਆ। ਮੈਂ ਆਪਣੇ ਦਰਸ਼ਕਾਂ ਨੂੰ ਇੱਥੇ ਬੇਨਤੀ ਕਰਾਂ, ਜਿਵੇਂ ਹਨੀ ਸਾਹਿਬ ਨੇ ਫਰਮਾਇਆ ਕਿ ਪ੍ਰੋਗਰਾਮ ਜਿਹੜਾ 2 ਜੁਲਾਈ ਨਹੀਂ ਹੋ ਰਿਹਾ, ਇਸ ਦੇ ਬਾਰੇ ਅਸੀਂ ਪੁੱਛਾਂਗੇ, ਭਾਈ ਚੁੱਪ ਕਰਕੇ ਬੈਠਾ ਜਾਂ ਅਸੀਂ ਚੁੱਪ ਕਰਵਾਇਆ, ਮੈਂ ਟੀਕਾ ਲਵਾਉਣਾ ਆ ਇਸ ਕਰਕੇ ਮੈਂ ਚੁੱਪ ਹਾਂ। ਉਹਦੇ ਬਾਰੇ ਜੀ ਮੈਂ ਦੱਸਦਾ, 2 ਜੁਲਾਈ ਨੂੰ ਸਿਟੀ ਸੈਂਟਰ ਪ੍ਰੋਗਰਾਮ ਹੋ ਰਿਹਾ ਜੀ, ਸੈਚਰਡੇ ਸ਼ਾਮ ਨੂੰ 9 ਵਜੇ, ਪੂਰੀ ਆਪਣੀ ਫੈਮਿਲੀ ਲੈ ਕੇ ਆਉਣਾ। ਟਿਕਟਸ ਮੈਂ ਤੁਹਾਨੂੰ ਦੱਸਦਾ ਜਾਵਾਂ, £40 VVIP ਹੈ, £30 VIP ਹੈ, ਔਰ ਸਟੈਂਡਰਡ ਜਿਹੜਾ ਉਹ £20 ਹੈ। ਅਵੇਲੇਬਲ ਨੇ ਟਿਕਟਾਂ, ਮੇਰਾ ਨੰਬਰ ਵੀ ਪੋਸਟਰ 'ਤੇ ਤੁਹਾਨੂੰ ਜਲਦ ਮਿਲ ਵੀ ਜਾਏਗਾ, ਸੋਸ਼ਲ ਮੀਡੀਆ 'ਤੇ ਵੀ ਚੱਲਦਾ ਪਿਆ। ਅੱਜ ਦਰਖਾਸਤ ਕੀਤੀ ਸੀ ਹਨੀ ਅਲਬੇਲਾ ਸਾਹਿਬ ਨੂੰ, ਇਹ ਵੀ ਅੱਜ ਆਏ ਨੇ, ਅਤੇ ਬਹੁਤ ਅੱਛਾ ਸ਼ੋਅ ਹੋ ਰਿਹਾ। ਹਮੇਸ਼ਾ ਦੀ ਤਰ੍ਹਾਂ ਤੁਹਾਡਾ ਸਾਥ ਚਾਹੀਦਾ, ਆਪਣੀ ਫੈਮਿਲੀਜ਼ ਨੂੰ, ਬੱਚਿਆਂ ਨੂੰ, ਵੱਡਿਆਂ ਨੂੰ ਨਾਲ ਲੈ ਕੇ ਆਓ, ਆਪਣੀ ਸਿੰਘ ਕਮਿਊਨਿਟੀ ਜਿਹੜੀ ਆ ਖਾਸ ਤੌਰ 'ਤੇ ਉਹਨਾਂ ਨੂੰ ਰਿਕੁਐਸਟ ਆ ਕਿ ਪਾਕਿਸਤਾਨੀ ਦੇ ਨਾਲ ਨਾਲ ਉਹ ਵੀ ਜ਼ਰੂਰ ਆਉਣ। ਬਾਕੀ ਦਿਲਜੀਤ ਨੀਰ ਸਾਹਿਬ ਸਾਡੇ ਕੋਲ ਨੇ, ਇਹਨਾਂ ਦਾ ਕਾਫੀ ਵੱਡਾ ਵਾਇਆ ਲੋਕਾਂ ਨਾਲ, ਅਤੇ ਤੁਹਾਨੂੰ ਰਿਕੁਐਸਟ ਕਰਦੇ ਹਾਂ ਜਨਾਬ, ਇੱਕ ਬੋਤਲ ਤੁਹਾਨੂੰ ਮੈਂ ਪਿਆਵਾਂਗਾ ਉਸ ਦਿਨ,
ਪੈਪਸੀ ਕੋਕਾ ਕੋਲਾ ਬੜੀ ਮਿਹਰਬਾਨੀ ਜਨਾਬ ਮੈਂ ਜ਼ਰੂਰ ਆਵਾਂਗਾ ਜੀ ਬਲਕਿ ਮੈਂ ਆਪਣੇ ਦੋਸਤਾਂ ਨੂੰ ਅੱਜ ਹੀ ਮਤਲਬ ਸਾਰਿਆਂ ਨੂੰ ਕੱਲ੍ਹ ਅਸੀਂ ਟੈਕਸਟ ਮੈਸੇਜ ਵਗੈਰਾ ਸਾਰੇ ਕਿਉਂਕਿ ਬਿਲਕੁਲ ਐਵੇਂ ਲਾਗੇ ਕੋਈ ਕੰਮ ਨਹੀਂ ਹੁੰਦਾ ਲਾਗੇ ਹੱਥ ਬੰਨ ਕੇ ਨਾ ਲੈ ਲਓ ਪੰਜ ਜਲੇਬੀਆਂ ਮਿੱਠੀਆਂ ਨੇ ਹੋਰ ਮੇਥੀ ਪਾਈ ਦੀ ਉਹ ਬਾਬਰ ਸਾਹਿਬ ਜੀ ਬੜੇ ਪਿਆਰੇ ਸਾਡੇ ਭਾਈ ਨੇ ਦੋਸਤ ਮੈਂ ਨੀ ਕਹਾਂਗਾ ਕਿਉਂਕਿ ਇਹਨਾਂ ਦੇ ਨਾਲ ਜਿਹੜਾ ਇੱਕ ਤਾਲੁਕ ਜਿਹੜਾ ਇੱਕ ਰਿਸ਼ਤਾ ਹੈ ਉਹ ਇੱਥੇ ਆ ਕੇ ਲੈਸਟਰ ਦੇ ਵਿੱਚ ਇਹ ਜੋ ਮੇਲਾ ਲਾਉਂਦੇ ਨੇ ਜੋ ਓਨਰ ਜੋ ਰਿਸਪੈਕਟ ਔਰ ਜੋ ਯਾਨੀ ਕਿ ਉਹ ਦਿਨ ਯਾਦ ਰਹਿੰਦਾ ਜਿਸ ਦਿਨ ਸ਼ੋਅ ਹੁੰਦਾ ਨਾ ਇਹਨਾਂ ਦਾ ਅਤੇ ਲੋਕ ਮੈਂ ਦੇਖਿਆ ਸੀ ਆਪਣਾ ਪਿਛਲੀ ਵਾਰ ਵੀ ਅਸੀਂ ਆਏ ਸਾਂ ਅਤੇ ਮਾਸ਼ਾਅੱਲਾ ਕਿ ਜੰਮੇ ਗਫੀਰ ਸੀ ਫੈਮਿਲੀਜ਼ ਦਾ ਅਤੇ ਉਹ ਮਾਸ਼ਾਅੱਲਾ ਉਹ ਇਹਨਾਂ ਦਾ ਬਹੁਤ ਵੱਡਾ ਕ੍ਰੈਡਿਟ ਹੈ ਕਿ ਇਹਨਾਂ ਦੇ ਉੱਤੇ ਸਾਡੀ ਜਿਹੜੀ ਲੈਸਟਰ ਦੀ ਆਵਾਮ ਹੈ ਉਹ ਆਪਣਾ ਭਾਵੇਂ ਜਿਹੜੀ ਮਰਜ਼ੀ ਕਮਿਊਨਿਟੀ ਨਾਲ ਤਾਲੁਕ ਰੱਖਦੇ ਨੇ ਉਹ ਇਹਨਾਂ ਦੀ ਇੱਕ ਆਵਾਜ਼ ਨਾਲ ਇੰਝ ਉੱਥੇ ਉੱਡਦੇ ਆਉਂਦੇ ਨੇ ਮੁਹੱਬਤ ਹੈ ਜਿਹੜਾ ਸਭ ਧਰਮਾਂ ਦੇ ਨਾਲ ਕਈ ਵਾਰੀ ਬੰਦਾ ਇਹ ਕਹਿੰਦਾ ਜੀ ਯਾਰ ਜਾਤ ਪਾਤ ਧਰਮਾਂ ਦੇ ਨਾਲ ਮੈਂ ਇਹਨਾਂ ਚੀਜ਼ਾਂ 'ਚ ਯਕੀਨ ਨਹੀਂ ਰੱਖਦਾ ਬਲਕਿ ਸਾਨੂੰ ਖੁਦ ਸਾਰਿਆਂ ਨੂੰ ਇਹ ਹੋਣਾ ਚਾਹੀਦਾ ਕਿ ਫੈਲਾ ਹੈ ਤਾਸੁਬ ਕਾ ਧੂੰਆਂ ਜਿਨ ਕੀ ਬਦੌਲਤ ਲੋਕ ਐਸੇ ਚਰਾਗੋ ਕੋ ਬੁਝਾ ਕਿਉਂ ਨਹੀਂ ਦੇ ਧੂੰਆਂ ਬੰਦ ਕਰੋ ਥੋੜ੍ਹਾ ਜਿਹਾ ਹਾਲੇ ਨਹੀਂ ਬਣਿਆ ਅੱਛਾ ਹਰੀ ਸਾਹਿਬ ਤੁਸੀਂ ਮੈਂ ਕਿਉਂਕਿ ਜਿੰਨੀ ਕੁ ਮੇਰੀ ਉਮਰ ਹੋ ਗਈ ਮੈਂ ਕਿੰਨੀ ਕੁ ਉਮਰ ਹੋਈ ਮੇਰੀ ਤੁਹਾਡੀ ਤਾਂ ਰਾਤਾਂ ਕੱਢ ਕੇ ਕੋਈ 95 ਕੁ ਸਾਲ ਮੈਂ ਉਹੀ ਮੈਂ ਇਹਨਾਂ ਦਾ ਹਜ਼ਾਰ ਕਰ ਰਿਹਾ ਇੰਨੀ ਕੁ ਤਾਂ ਆਏ ਨੇ ਅੱਲਾ ਕਰੇ ਤੁਹਾਡੀ 195 ਸਾਲ ਹੋਵੇ ਨਹੀਂ ਨਹੀਂ ਅਸੀਂ ਜਦੋਂ ਵੀ ਆਈ ਹੈ ਇੰਨੀਆਂ ਬਾਦਵਾਵਾਂ ਦਾ ਦਿਓ ਮੈਂ ਆਪਣੇ ਹੱਡ ਗੋਡੇ ਰਗੜ ਰਗੜ ਕੇ ਮਰਾਂ ਨਹੀਂ ਅੱਲਾ ਸਿਹਤ ਤਾਂ ਤੁਸੀਂ ਸਿਹਤ ਵਾਲੀ ਜ਼ਿੰਦਗੀ ਤੁਹਾਨੂੰ ਦੇ ਅੱਲਾ ਨਹੀਂ ਤੁਹਾਡਾ ਕੀ ਖਿਆਲ ਕਿੰਨੀ ਕੁ ਉਮਰ ਹੋਣੀ ਮੇਰੀ ਭਾਜੀ ਜਿੰਨੀ ਵੀ ਉਮਰ ਹੈ ਨਾ ਉਹ ਮੁਹੱਬਤ 'ਚ ਲੱਗਦਾ ਘੱਟ ਹੋ ਗਈ ਇਹ ਜਗ੍ਹਾ ਤੈਨੂੰ ਪੁੱਛੀਏ ਵਾਕਿਆ ਪੁੱਛੀਏ ਇਮਾਨਦਾਰੀ ਨਾਲ ਅੱਲਾ ਜਾਣਦਾ ਸਹੀ ਗੱਲ ਦੱਸਣੀ ਇਹਨਾਂ ਨੇ ਦੇਖ ਕੇ ਨਾ ਇਹਨਾਂ ਦੇ ਗੋਡੇ ਖੜਕਾ ਕੇ ਵੇਖ ਲਓ ਦਲੀਪ ਭਾਜੀ ਮੇਰਾ ਖਿਆਲ ਹੈ 50-55 ਦੇ ਨੇੜੇ ਨੇੜੇ ਬਸ ਇਹ ਮੁੰਡੇ ਹੀ ਦੱਸ ਰਹੇ ਇਹਨਾਂ ਦੀ ਕਿ ਨਹੀਂ ਨਹੀਂ ਦੱਸ ਰਹੇ ਨਹੀਂ ਨਹੀਂ ਭਾਜੀ ਬਹੁਤ ਬਹੁਤ ਸ਼ੁਕਰੀਆ ਨਹੀਂ ਦੁਬਾਰਾ ਦੇਖੋ ਨਹੀਂ ਐਕਚੁਅਲੀ ਮੈਂ ਕਹਿਣਾ ਨਹੀਂ ਚਾਹੁੰਦਾ ਕਿਉਂਕਿ ਤੁਸੀਂ ਕਿਹਦਾ ਝੂਠ ਬੋਲਣਾ ਸ਼ੁਰੂ ਕਰਦੇ ਹੋ ਜੋ ਵੀ ਨਹੀਂ ਮੈਨੂੰ ਜੋ ਮੈਂ ਆਪਣਾ ਮਹਿਸੂਸ ਹੋਇਆ ਭਾਜੀ ਮੈਂ ਤਾਂ ਇਹੀ ਫੀਤਾ ਲਿਆਵਾਂ ਫੀਤਾ ਮੈਂ ਕੁਛ ਗਾਉਣ ਪਾਉਣ ਦਾ ਥੋੜਾ ਜਿਹਾ ਸ਼ੌਕ ਰੱਖਦਾ ਪਰ ਮੈਂ ਰੇਡੀ ਟੀਵੀ ਲਈ ਕੰਮ ਕੀਤਾ ਬੀਬੀਸੀ ਲਈ ਮੈਂ 10 ਸਾਲ ਕੰਮ ਕੀਤਾ ਟੀਵੀ ਸਨਰਾਈਜ਼ ਰੇਡੀਓ ਵਗੈਰਾ ਸਟੇਜਾਂ ਤੇ ਕੀਤੇ ਬੜੇ ਅੱਛੇ ਅੱਛੇ ਫਨਕਾਰਾਂ ਦੀ ਇੰਟਰਵਿਊ ਕੀਤੀ ਉਸ ਰੱਬ ਦੀ ਰਹਿਮਤ ਸਦਕਾ ਕਿਉਂਕਿ ਜਿੰਨੀ ਕੁ ਉਹਨੇ ਤੌਫੀਕ ਬਖਸ਼ੀ ਲੇਕਿਨ ਮੈਂ ਜਦੋਂ ਤੁਹਾਡੇ ਵਰਗੇ ਫਨਕਾਰ ਦੇਖਦਾ ਸੁਣਦਾ ਤੁਸੀਂ ਐਕਟਰ ਵੀ ਹੋ ਤੁਸੀਂ ਡਾਇਰੈਕਟਰ ਵੀ ਹੋ ਪ੍ਰੋਡਿਊਸਰ ਵੀ ਹੋ ਸਿੰਗਰ ਵੀ ਬਹੁਤ ਅੱਛੇ ਹੋ ਤੁਸੀਂ ਯਾਰ ਤੁਹਾਡੀ ਜਿਹੜੀ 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 ਡਾਇਲੋਗ ਡਿਲੀਵਰੀ ਹੈ ਜਾਂ ਫਿਰ ਤੁਹਾਡੀ ਗੱਲ ਜਿਹੜੀ ਫੁਰਨੀ ਇੱਕ ਤਾਂ ਹੁੰਦਾ ਨਾ ਬੰਦਾ ਸਕ੍ਰਿਪਟ ਯਾਦ ਕਰਕੇ ਡਾਇਲੋਗ ਬੋਲਦਾ ਉਹ ਮੈਨੂੰ ਆਪਾਂ ਨੂੰ ਸਾਨੂੰ ਕਦੇ ਮਜ਼ਾ ਨਹੀਂ ਆਇਆ ਇਹੋ ਜਿਹੀ ਚੀਜ਼ ਦਾ ਜਿਹੜਾ ਨੇਚੁਰਲੀ ਆਰਟ ਹੈ ਉਹ ਤੁਹਾਡੇ ਵਿੱਚ ਹੈ ਔਰ ਹਰ ਚੀਜ਼ ਪੱਖੋਂ ਤੁਸੀਂ ਗਾਉਂਦੇ ਬਹੁਤ ਸੁਰ 'ਚੋਂ ਮੈਂ ਤੁਹਾਨੂੰ ਕੁਛ ਐਸੇ ਕਲਾਮ ਤੁਸੀਂ ਗਾਏ ਨੇ ਰਾਹਤ ਦੇ ਵੀ ਨੁਸਰਤ ਸਾਹਿਬ ਦੇ ਵੀ ਗਾਏ ਨੇ ਕੁਛ ਹੋਰ ਪਾਕ ਤੁਸੀਂ ਗਜ਼ਲਾਂ ਵੀ ਗਾਉਂਦੇ ਹੋ ਜੀ ਬਸ ਕੋਸ਼ਿਸ਼ ਕਰਨਾ ਭਾਜੀ ਉਹ ਕਿਆ ਬਾਤ ਹੈ ਯਾਰ ਕੈਸੀ ਅੱਲਾਹ ਦੀ ਬੜੀ ਬਖਸ਼ਿਸ਼ ਹੈ ਤੁਹਾਡੇ 'ਤੇ ਬਸ ਇਹ ਜੀ ਰੱਬ ਦੀ ਮਿਹਰ ਹੈ ਔਰ ਕਰਮ ਹੈ ਪਰਵਰਦਿਗਾਰ ਦਾ ਔਰ ਮੈਂ ਤਾਂ ਇਹ ਕਹਾਂਗਾ ਕਿ ਮਾਂ ਬਾਪ ਦੀਆਂ ਦੁਆਵਾਂ ਨੇ ਭਾਜੀ ਕਿਉਂਕਿ ਨਾ ਮੈਨੂੰ ਹਰ ਬੰਦੇ ਨੂੰ ਨਾ ਆਪਣਾ ਅੰਦਰ ਪਤਾ ਹੁੰਦਾ ਕਿ ਉਹ ਕਿੰਨੇ ਪਾਣੀ 'ਚ ਹੈ ਉਹ ਕੀ ਹੈ ਕੀ ਕਰ ਸਕਦਾ ਬਿਲੀਵ ਮੀ ਮੈਂ ਬਿਲਕੁਲ ਅੱਜ ਵੀ ਆਪਣੇ ਆਪ ਨੂੰ ਜ਼ੀਰੋ ਹੀ ਕੰਸੀਡਰ ਕਰਨਾ ਠੀਕ ਹੈ ਜੀ ਉਹ ਬਸ ਉਹ ਰੱਬ ਦੀ ਕਰਮ ਨਵਾਜ਼ੀ ਰੱਬ ਦਾ ਤਰਸ ਔਰ ਮੇਰੇ ਮਾਂ ਬਾਪ ਦੀਆਂ ਦੁਆਵਾਂ ਕਿਉਂਕਿ ਤਕਦੀਰਾਂ ਬਦਲ ਜਾਂਦੀਆਂ ਨੇ ਦੁਆ ਦੇ ਨਾਲ ਮੈਨੂੰ ਤਾਂ ਇੰਝ ਮਹਿਸੂਸ ਹੋਇਆ ਕਿ ਸਾਡੇ ਵਰਗੇ ਮੇਰੇ ਵਰਗੇ ਖਾਸ ਕਰ ਯਾਨੀ ਕਿ ਜਿਹਨੂੰ ਕੋਈ ਆਈਡੀਆ ਹੀ ਨਹੀਂ ਸੀ ਕਿ ਕੀ ਹੁੰਦਾ ਠੀਕ ਹੈ ਜੀ ਉਹ ਮੈਂ ਸਿਰਫ ਆਪਣੇ ਵਾਲਦ ਸਾਹਿਬ ਨੂੰ ਅਲਬੇਲਾ ਸਾਹਿਬ ਨੂੰ ਮੈਂ ਦੇਖਿਆ ਹੀ ਇੰਨਾ ਹੈ ਕਿ ਅੱਲਾ ਨੇ ਮੈਨੂੰ ਉਸ ਰਾਹ ਦੇ ਉੱਤੇ ਨਾ ਕਾਮਯਾਬੀਆਂ ਦੇ ਦਿੱਤੀਆਂ ਉਹ ਬਹੁਤ ਵੱਡੀ ਦੁਨੀਆ ਸਨ ਬੜੇ ਵੱਡੇ ਲੋਕ ਸਨ ਅੱਛਾ ਤੁਸੀਂ ਮਜ਼ਾ ਦੇ ਮੈਂ ਮਾਫ਼ੀ ਚਾਹਾਂਗਾ ਤੁਸੀਂ ਕਿਉਂਕਿ ਮੈਂ ਤੁਹਾਡੀ ਗੱਲ ਟੋਕਣਾ ਨਹੀਂ ਚਾਹੁੰਦਾ ਕਿਉਂਕਿ ਸਮੇਂ ਦੀ ਨਜ਼ਾਕਤ ਕਰਕੇ ਤੁਸੀਂ ਕਾਮੇਡੀ ਆਰਟਿਸਟ ਹੋ ਤੁਸੀਂ ਜਿਵੇਂ ਮੈਂ ਕਿਹਾ ਤੁਹਾਡਾ ਜਿਹੜਾ ਮੇਨ ਕੰਮ ਹੈ ਕਾਮੇਡੀ ਹੈ ਹਾਂਜੀ ਲੋਕਾਂ ਨੂੰ ਹਸਾਉਣਾ
ਕਦੀ ਜ਼ਿੰਦਗੀ ਦੇ ਵਿੱਚ ਲਾਈਫ ਦੇ ਵਿੱਚ ਤੁਹਾਨੂੰ ਵੀ ਕਿਸੇ ਨੇ ਹਸਾਉਣ ਦੀ ਕੋਸ਼ਿਸ਼ ਕੀਤੀ ਕਿਸੇ ਦੀ ਗੱਲ 'ਤੇ ਤਾਂ ਬੜਾ ਸੋਚਿਆ ਯਾਰ ਕਮਾਲ ਦੀ ਗੱਲ ਕੀਤੀ ਤੁਸੀਂ ਵੀ ਹੱਸੇ ਹੋ ਕਦੀ ਮੈਂ ਕਿਸੇ ਐਕਟਰ ਤੋਂ ਖੁਸ਼ ਹੋ ਕੇ ਕਿਸੇ ਕਮੀ ਬਹੁਤ ਜ਼ਿਆਦਾ ਭਾਜੀ ਮੈਂ ਅੰਦਰ ਨਾ ਹਾਸਾ ਰੱਖ ਮੈਂ ਡੱਕ ਨਹੀਂ ਸਕਦਾ ਹਾਸਾ ਸੱਚਾਈ ਔਰ ਹਾਸਾ ਮੇਰੇ ਕੋਲ ਡੱਕਿਆ ਨਹੀਂ ਜਾਂਦਾ ਮੈਂ ਨਹੀਂ ਡੱਕ ਸਕਦਾ ਉਹ ਮੈਂ ਹਰ ਆਰਟਿਸਟ ਜਿੰਨੇ ਵੀ ਨੇ ਸਾਡੇ ਮਾਸ਼ਾ ਅੱਲਾਹ ਬੜੇ ਬੜੇ ਕਮਾਲ ਆਰਟਿਸਟ ਨੇ ਲੇਕਿਨ ਮੈਂ ਆਪਣਾ ਜੇ ਜਿਨ੍ਹਾਂ ਨੂੰ ਮੈਂ ਬਹੁਤ ਜਿਨ੍ਹਾਂ ਦੀ ਗੱਲ ਵੀ ਨਹੀਂ ਸੀ ਹੁੰਦੀ ਲੇਕਿਨ ਮੈਨੂੰ ਉਹਨਾਂ ਦੇ ਚਿਹਰੇ ਤੋਂ ਪਤਾ ਚੱਲ ਜਾਂਦਾ ਸੀ ਕਿ ਕੋਈ ਗੱਲ ਹੈ ਜਿਹਦੇ 'ਚ ਮੇਰੇ ਵਾਲਦ ਸਾਹਿਬ ਮਰਹੂਮ ਅਲਬਿੱਲਾ ਸਾਹਿਬ ਅਮਾਨੁੱਲਾ ਖਾਨ ਸਾਹਿਬ ਠੀਕ ਹੈ ਜੀ ਆਪਣਾ ਬੱਬੂ ਬਰਾਲ ਸਾਹਿਬ ਮਸਤਾਨਾ ਸਾਹਿਬ ਆਬਿਦ ਖਾਨ ਸਾਹਿਬ ਤਾਰਿਕ ਜਾਵੇਦ ਸਾਹਿਬ ਮਰਹੂਮ ਫੈਸਲਾਬਾਦ ਤੋਂ ਔਰ ਇਹ ਕਿਆ ਬਾਤ ਹੈ ਯਾਨੀ ਕਿ ਅਸੀਂ ਸਾਡੀ ਅਲਹਮਦੁਲਿਲਾ ਉਹ ਜ਼ਰਖੇਜ਼ ਮਿੱਟੀ ਹੈਗੀ ਹੈ ਕਾਮੇਡੀ ਦੇ ਹਵਾਲੇ ਦੇ ਨਾਲ ਕਿ ਯਾਨੀ ਕਿ ਜਿਹੜਾ ਭਾਨੂੰ ਲਾਲ ਮੈਂ ਮਨੋਵਰ ਜ਼ਰੀਫ ਸਾਹਿਬ ਦਾ ਬੜਾ ਅੱਲਾਹ ਮਨੋਵਰ ਸਾਹਿਬ ਇਹ ਫਿਲਮ ਦੇ ਹਵਾਲੇ ਨਾਲ ਮਨੋਵਰ ਸਾਹਿਬ ਗੱਲ ਕਰਦਾ ਰੰਗੀਲਾ ਸਾਹਿਬ ਲਹਿਰੀ ਸਾਹਿਬ ਨੰਨਾ ਸਾਹਿਬ ਅਲੀ ਜਾ ਸਾਹਿਬ ਐਸੇ ਐਸੇ ਐਸੀ ਐਸੀ ਯੂਨੀਵਰਸਿਟੀਆਂ ਹੋਈਆਂ ਨੇ ਮੈਂ ਜਦੋਂ ਪਹਿਲੀ ਵਾਰੀ ਆਇਆ ਨਾ ਇੱਥੇ ਇੰਗਲੈਂਡ ਦੇ ਵਿੱਚ 89 ਜੀ ਜੀ ਮੈਂ ਆਪਣੇ ਸਹੁਰਿਆਂ ਦੇ ਘਰ ਬੈਠਾ ਲੰਡਨ ਤੇ ਉਹ ਸਾਰੇ ਕੰਮੇ ਕਾਰੀ ਚਲੇ ਗਏ ਮੇਰੇ ਮਤਲਬ ਜਿਹੜੇ ਉੱਥੇ ਸੀਗੇ ਰਿਸ਼ਤੇਦਾਰ ਵਗੈਰਾ ਦੋ ਤਿੰਨ ਮੈਂਬਰ ਸੀਗੇ ਅਤੇ ਉਹ ਕਹਿੰਦੇ ਤੁਸੀਂ ਬੋਰ ਤਾਂ ਨਹੀਂ ਹੋ ਰਹੇ ਮੈਨੂੰ ਕਹਿੰਦੇ ਮੈਂ ਨਵਾਂ ਨਵਾਂ ਆਇਆ ਹੈ 5 ਕੁ ਦਿਨ ਹੋਏ ਹਨ ਮੈਂ ਕਿਹਾ ਜੀ ਨਹੀਂ ਬੋਰ ਤਾਂ ਨਹੀਂ ਹੋਣ ਡਿਆ ਅਤੇ ਉਦੋਂ ਮਤਲਬ ਮੋਬਾਈਲ ਵਗੈਰਾ ਹੁੰਦੇ ਨੇ ਕਹਿੰਦੇ ਫਿਲਮ ਲਾ ਦੀ ਉਹ ਬੜੇ ਵੱਡੇ ਵੱਡੇ ਬਟਨਾਂ ਵਾਲਾ ਹੁੰਦਾ ਸੀ ਵੀਡੀਓ ਪਲੇਅਰ ਐਡਾ ਐਡਾ ਵੱਡਾ ਚੰਗਾ 15-20 ਕਿਲੋ ਦਾ ਕਹਿੰਦੇ ਫਿਲਮ ਲਾ ਦੀ ਤੁਹਾਨੂੰ ਕਿਹੜੀ ਫਿਲਮ ਵੇਖਣੀ ਮੈਂ ਕਿਹਾ ਕੋਈ ਲਾ ਦਿਓ ਕਹਿੰਦੇ ਸਾਡੇ ਕੋਲ ਪਾਕਿਸਤਾਨੀ ਫਿਲਮ ਹੈਗੀ ਹੀਰਾਂ ਜਾ ਅਤੇ ਮੈਂ ਤੁਸੀਂ ਯਕੀਨ ਕਰਿਓ ਮੈਂ ਕਦੀ ਕੋਈ ਪਾਕਿਸਤਾਨੀ ਉਦੋਂ ਤੱਕ ਫਿਲਮ ਨਹੀਂ ਸੀ ਦੇਖੀ ਆਰਟਿਸਟਾਂ ਨੂੰ ਸੁਣਿਆ ਸੀ ਸ਼ੌਕਤ ਸਾਹਿਬ ਨੂੰ ਗੁਲਾਮ ਅਲੀ ਸਾਹਿਬ ਨੂੰ ਮਹਿੰਦੀ ਹਸਨ ਸਾਹਿਬ ਨੂੰ ਹੈਂਜੀ ਲੇਕਿਨ ਉਹਨਾਂ ਨੇ ਜਦੋਂ ਫਿਲਮ ਲਾਈ ਨਾ ਹੀਰਾਂ ਜਾ ਉਹਦੇ 'ਚ ਜਦੋਂ ਮਨੋਵਰ ਜ਼ਰੀਫ ਦਾ ਜਿਹੜਾ ਰੋਲ ਆ ਰੰਗੀਲੇ ਦਾ ਤੁਸੀਂ ਯਕੀਨ ਕਰੋ ਮੈਂ ਜ਼ਿੰਦਗੀ 'ਚ ਕਦੀ ਇੰਨਾ ਨਹੀਂ ਹੱਸਿਆ ਜਿੰਨਾ ਮੈਂ ਉਸ ਦਿਨ ਹੱਸਿਆ ਮੈਂ ਕਿਹਾ ਮੇਰਾ ਦਿਲ ਕਰਦਾ ਮੈਂ ਰੋਜ਼ ਸੌ ਰਿਹਾ ਵਾਂ ਅੱਲਾਹ ਤੁਸੀਂ ਉਹ ਆਪਣੀ ਨਾ ਦੱਸ ਰਹੇ ਸੀ ਅਸਲ ਗੱਲ ਕਿ ਮੈਂ ਇੱਥੇ ਜਾਣਾ ਐਸੀ ਗੱਲ ਮੈਨੂੰ ਹਰ ਤੱਕ ਯਾਦ ਹੈ ਮਨੋਵਰ ਜ਼ਰੀਫ ਦੀ ਜਿਹੜੀ ਕਾਮੇਡੀ ਯਾਰ ਉਹ ਬੰਦਾ ਮਤਲਬ ਸਕ੍ਰਿਪਟ ਨਹੀਂ ਸੀ ਪੜ੍ਹਦਾ ਹੁੰਦਾ ਕਿਆ ਖੂਬਸੂਰਤ ਲੋਕ ਹੋਏ ਨੇ ਮੈਂ ਤੁਹਾਨੂੰ ਉਹੀ ਦੱਸ ਰਿਹਾ ਸਰ ਕਿ ਇਹ ਜਿੰਨੇ ਲੈਜੈਂਡਸ ਉਹ ਗੁਜ਼ਰੇ ਨੇ ਨਾ ਇਹ ਉਹ ਗੁਜ਼ਰੇ ਨਹੀਂ ਨੇ ਇਹ ਮੌਜੂਦ ਨੇ ਇਹ ਹਰ ਬੰਦੇ ਜਿਹੜਾ ਜਿਸ ਪੈਟਰਨ ਦੇ ਵਿੱਚ ਜਾ ਰਿਹਾ ਹੁੰਦਾ ਉਹ ਇਹ ਉਹਦੇ 'ਚੋਂ ਨਗ ਨਜ਼ਰ ਆਉਂਦੇ ਨੇ ਕਦੀ ਕਿਸੇ 'ਚੋਂ ਮਨੋਵਰ ਸਾਹਿਬ ਨਜ਼ਰ ਆ ਰਹੇ ਹੁੰਦੇ ਨੇ ਕਦੀ ਅਮਾਨੁੱਲਾ ਸਾਹਿਬ ਕਦੀ ਅਲਬੇਲਾ ਸਾਹਿਬ ਕਦੀ ਰੰਗੀਲਾ ਸਾਹਿਬ ਯਾਨੀ ਕਿ ਇਹਨਾਂ ਲੋਕਾਂ ਦੇ ਹਸਾਰ 'ਚੋਂ ਬਾਹਰ ਨਹੀਂ ਜਾਇਆ ਜਾ ਸਕਦਾ ਯਾਨੀ ਕਿ ਇਹ ਇੰਨਾ ਕੁ ਕੁਛ ਕਰ ਗਏ ਨੇ ਇੰਨਾ ਕੁ ਕੰਮ ਕਰ ਗਏ ਨੇ ਮਾਰਕੀਟ ਦੇ ਵਿੱਚ ਕਿ ਮੇਰਾ ਖਿਆਲ ਹੈ ਕਿ 2-3-4-5 ਨਸਲਾਂ ਤੋਂ ਬਾਅਦ ਵੀ ਇਹਨਾਂ ਦਾ ਨਾਂ ਇਹਨਾਂ ਦਾ ਜ਼ਿਕਰ ਬਿਲਕੁਲ ਜਿੰਨਾ ਵੱਡਾ ਕੰਮ ਕਰਕੇ ਮੈਂ ਮਾਫ਼ੀ ਚਾਹਾਂਗਾ ਹਨੀ ਸਾਹਿਬ ਕਿਉਂਕਿ ਸਾਡੇ ਕੋਲ ਸਵਾਲ ਇੰਨੇ ਨੇ ਔਰ ਗੱਲਾਂ ਬਾਤਾਂ ਇੰਨੀਆਂ ਨੇ ਕਿ ਲੇਕਿਨ ਵਕਤ ਨਹੀਂ ਸਾਨੂੰ ਇਜਾਜ਼ਤ ਦੇ ਰਿਹਾ ਔਰ ਬਾਬਰ ਸਾਹਿਬ ਦਾ ਮੈਂ ਬਹੁਤ ਸ਼ੁਕਰੀਆ ਕਰਦਾ ਅਦਾ ਕਿ ਜਿਹਨਾਂ ਨੇ ਅੱਜ ਤੁਹਾਨੂੰ ਇੱਥੇ ਮਤਲਬ ਸਾਡੇ ਸੁਖਰੀਬ ਖਾਨ ਨੇ ਤੁਸੀਂ ਤਸ਼ਰੀਫ ਲਿਆਇਓ ਮੇਰੇ ਹੋਰ ਵੀ ਨਾਲ ਵੀਰ ਆਏ ਨੇ ਉਹਨਾਂ ਦਾ ਵੀ ਮੈਂ ਸ਼ੁਕਰੀਆ ਅਦਾ ਕਰਦਾ ਮੀਰ ਸਾਹਿਬ ਆਏ ਨੇ ਪਾਕਿਸਤਾਨ ਤੋਂ ਕੋਈ ਬੜੇ ਅੱਛੇ ਫਨਕਾਰ ਨੇ ਜੀ ਜੀ ਨਾਸਰ ਮੀਰ ਸਾਹਿਬ ਬੈਠੇ ਨੇ ਸਾਹਮਣੇ ਮਹਿਰ ਸਾਹਿਬ ਮੇਰੇ ਦੋਸਤ ਜਿਹੜੇ ਅਸੀਂ ਰਲ ਕੇ ਅਸੀਂ ਕਰ ਰਹੇ ਹਾਂ ਸਾਡੇ ਵੀ ਦੋਸਤ ਪ੍ਰੋਡਿਊਸ ਹਾਂ ਜੀ ਹਾਂ ਬਾਬਰ ਭਾਈ ਦੇ ਵੀ ਨੇ ਫਿਰ ਆਮਿਰ ਸਾਹਿਬ ਨੇ ਕਿਆ ਬਾਤ ਹੈ ਇਹ ਸਾਰੇ ਦੇਖੋ ਜੀ ਟੀਮਾਂ ਹੀ ਕਾਮਯਾਬ ਹੁੰਦੀਆਂ ਜਦੋਂ ਰਲ ਕੇ ਪੋਜ਼ਿਟਿਵ ਲੋਕ ਇਕੱਠੇ ਹੁੰਦੇ ਨੇ ਨਾ ਫਿਰ ਉਹਦੇ 'ਚ ਬਰਕਤ ਰਹਿਮਤ ਔਰ ਕਰਮ ਹੋ ਜਾਂਦਾ ਅਤੇ ਜਦੋਂ ਕਰਮ ਹੋਵੇ ਤਾਂ ਉਹ ਕਹਿੰਦੇ ਨੇ ਜਬ ਕਰਮ ਹੋਤਾ ਹੈ ਹਾਲਾਤ ਬਦਲ ਜਾਂਦੇ ਬਾਬਰ ਸਾਹਿਬ ਆਖਿਰ ਦੇ ਵਿੱਚ ਅਸੀਂ ਤੁਹਾਨੂੰ ਗੁਜ਼ਾਰਿਸ਼ ਕਰਾਂਗੇ ਕਿ ਪਲੀਜ਼ ਤੁਸੀਂ ਪ੍ਰੋਗਰਾਮ ਦੀ ਜਿਹੜੀ ਡਿਟੇਲਸ ਉਹ ਸੋਰੀ ਥੋੜ੍ਹੀ ਹੋਰ ਦੇ ਦਿਓ ਹੈਗਾ ਵੈਨਿਊ ਦਾ ਨਾਮ ਦੱਸਣਾ ਜੀ ਜ਼ਰੂਰ ਦੱਸਦਾ ਇੱਕ ਦਫ਼ਾ ਜੀ ਇਹ ਸਿਟੀ ਸੈਂਟਰ ਵਿੱਚ ਕੇ ਵੈਨਿਊ ਹੈ ਸੈਂਟ ਜੇਮਸ ਸਟਰੀਟ ਹੈ ਸੇਂਸਬਰੀ ਦੇ ਨਜ਼ਦੀਕ ਉੱਥੇ ਪ੍ਰੋਗਰਾਮ ਹੋ ਰਿਹਾ 2 ਜੁਲਾਈ ਨੂੰ ਸੈਚਰਡੇ ਰਾਤ 9 ਵਜੇ 3 ਰੰਗੀਲੇ ਉਹਨਾਂ 'ਚੋਂ ਇੱਕ ਬੈਠਾ ਸਾਡੇ ਕੋਲ ਹਲੇ ਦੋ ਆ ਰਹੇ ਨੇ ਅਤੇ ਵਾਕਈ ਬੜੇ ਰੰਗੀਨ ਨੇ ਆਪਣੀ ਫੈਮਿਲੀਜ਼ ਨੂੰ ਸਾਰੇ ਲੈ ਕੇ ਆਉਣਾ ਪਲੀਜ਼ ਬਹੁਤ ਅੱਛਾ ਪ੍ਰੋਗਰਾਮ ਹੈ ਤੁਹਾਨੂੰ ਮੇਰਾ ਪਤਾ ਕਿ ਮੈਂ ਹਮੇਸ਼ਾ ਕੋਸ਼ਿਸ਼ ਕੀਤੀ ਹੈ ਕਿ ਫੈਮਿਲੀ ਪ੍ਰੋਗਰਾਮ ਕਰਾਇਆ ਜਾਵੇ ਔਰ ਕਿਉਂਕਿ ਇਹ ਵੀ ਫੈਮਿਲੀ ਵਾਲੇ ਨੇ ਮੇਰੇ ਖਿਆਲ 2-3 ਨੇ ਫੈਮਿਲੀ ਹੈ ਮਾਸ਼ਾ ਅੱਲਾਹ ਦੋ ਨੇ ਇਨਸ਼ਾਅੱਲਾ ਅੱਲਾਹ ਬਰਕਤ ਪਾਏਗਾ ਇਨਸ਼ਾਅੱਲਾ ਅਤੇ ਜ਼ਰੂਰ ਸਾਰੇ ਆਓ ਤੁਸੀਂ ਟਿਕਟ ਜਿਹੜੀ ਆ £40 ਆ £30 ਔਰ £20 ਆ ਤੁਹਾਨੂੰ ਮਦਦ ਰੱਖਦੇ ਹੋ ਹਰ ਚੀਜ਼ ਨੂੰ ਕਿ ਜਿੰਨਾ ਬੰਦਾ ਪੇ ਕਰ ਸਕਦਾ ਪਲੀਜ਼ ਆਓ ਬਹੁਤ ਅੱਛਾ ਸ਼ੋਅ ਆ ਤੁਹਾਨੂੰ ਬਹੁਤ ਮਜ਼ਾ ਆਉਣ ਵਾਲਾ ਔਰ ਬਾਜੀ ਕੌਸਰੀ
जनाब एक बार फिर भी शुक्रिया अदा करा दलजीत साहब दिता और सपोर्ट की बहुत लोड़ आ सर्कल बहुत वड्डा अल्लाह की रहमत बड़ी मेहरबानी भी साथ दे रहे हो तो जरूर आओ जी 2 जुलाई सैटरडे सिटी सेंटर रात 9 बजे 3 रंगीले कॉमेडी भी होएगी और गाने भी होंगे और मज़ा भी आएगा और मैसेजेस भी होंगे स्टोरी के नाल क्या बात है जो करो जवानी माणो मेरे लिए एक बड़ा जो भागा भर है देना बड़ी फाज मैं समझदा कि यार कमाल दा गल है कि साडी मोहब्बत पाजी आए तुसी बड़े जल्दी आ गए भैया 50 दे दियो बोतल फड़नी जे थोड़ा बोतल फड़नी हो तो बोतल भैया 50 दे दियो पलकों की हद तोड़ के दामन पे आ गिरा पलकों की हद तोड़ के दामन पे आ गिरा एक अश्क मेरे सब्र की तौहीन कर गया मैं बहुत बहुत थोड़ा जनाब मशहूर हाँ ममनून हाँ कि तुम यार इन्ना कीमती टाइम कट के मैंने पता थोड़ी मसरूफियात इस कदर बिजी हो और इस कदर तुम मतलब शोज के मिलना गिलना फिर थोड़े होर कई तरह के मीटिंग अच्छा मैं लास्ट सवाल थोड़ा ये पूछागा कि किसी फिल्म के पंजाबी फिल्म या उर्दू फिल्म के आ रहे हो कोई कोई थोड़ा प्लान है कोई जी मेरी एक फिल्म कंप्लीट हो चुकी है जिसका नाम है जट इंग्लैंड पहुँच गया अच्छा पाकिस्तानी फिल्म है अपनी इंडियन पंजाबी अच्छा अच्छा तो वो इंशाल्लाह ताला जी जुलाई के रिलीज़ हो जाएगी ठीक है उसकी डबिंग शबिंग कंप्लीट हो गई है ठीक है तो पब्लिसिटी स्टार्ट कर लगे ने बड़ी खूबसूरत फिल्म भाजी और बड़ा अच्छा कंटेंट है और बड़ी अच्छी यानी कि हुण तक दी जिन्हिया फिल्म इस वक्त रिलीज़ हो रही ने ये फिल्म थोड़ी जिनी डिफरेंट होगी अच्छा बड़ी खूबसूरत स्टोरी सिचुएशनल कॉमेडी है यानी कि कैरेक्टर्स जिहड़े ने ना वो कॉमेडी दी कोशिश नहीं कर रहे कॉमेडी हो रही है यानी कि इस तरह का कम हो रहा है कोई उस को लतीफा नहीं गा कोई कैरेक्टर्स इस तरह के बिल्डअप किए ने डायरेक्टर ने जो कॉमेडी बन गया क्यों कॉमेडी बन रही कि हर बंदा इंज चुकन्ना होकर वेखे को ये हूँ की होने लगे एक ही कोई किधरे ठीक है जी वो इस तरह की फिल्म हैगी और मैं उम्मीद करना चला अपने तमाम देखने वाले कि तुसी जरूर फिल्म देखो जट इंग्लैंड पहुंच गया जुलाई चंचलता रिलीज होएगी बहुत बढ़िया फिल्म है क्या बात है जी आगे भी 2-3 फिल्म और मैं अल्हम्दुलिल्लाह कर रहा साडे वालों तुहानू बहुत सारिया शुभकामनावां और दुआवां कि अल्लाह ताला तुहानू बरकत पावे और कामयाबी दे और तुहानू इसे तरह स्क्रीन पर भी वेखदी रहिए तो एक बार फिर बाबर साहब थोड़ा बहुत बहुत शुक्रिया जी हनी साहब अगली बार आओगे तो फिर आप थोड़ी डिफरेंट थोड़ी मुख्तलिफ गलबात होएगी जी बिल्कुल भाई जी आज थोड़ा जब शो बारे गल करनी हां बिल्कुल दो बोल मैं ऑडियंस नु तड़ी जी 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 ठीक है जी ताकि उन्होंने यकीन आवे कि असि वो लोग तड़ी गल्ला कीती सही कीती वो लोग नहीं गए फैजल फैज साहब दे दो क्या बात है दो बोल नुसर खान साहब गाया मैं बस दो बोली तड़े खिंदर टाइम बड़ा शॉर्ट काग उड़ावा शगन मनावा वगदी वादे तरले पावा तेरी याद पवे तेरुआ तेरा जिक्र कराते हसा माया किधरे न पैदियाँ दसा वे परदेसिया वे परदेसिया तेरियाँ किधरे न पैदियाँ दसा हो मैं पहला कह के हटे बंद महाराज हर चीज़ में समझते ताल नू रिदम नू सुर नू बहुत बहुत शुक्रिया जनाब ये सन जी साढ़े अज के मेहमान जनाब हनी अलबेला साहब जेडे कि पाकिस्तान नहीं हिंदुस्तान नहीं बल्कि पूरी दुनिया के बड़े अच्छे कॉमेडियन बड़े अच्छे मज़ा आर्टिस्ट ने और तुसी यूट्यूब ते फेसबुक ते फिल्मों के देखो इन्हों का नाम पाओगे तुसी हनी अलबेला तुसी मैं शर्तिया कहना कि तुसी हस हस के पागल हो जाओ और ऐसे कमाल दे मज़ा ही आर्टिस्ट ने बल्कि बारीक एक तो होंगे ना कि
ਠੀਕ ਠਾਕ ਬਾਬਰ ਵਰਗਾ ਆਰਟਿਸਟ ਜੀ ਜਿਹਨੂੰ ਕਾਮੇਡੀ ਕੁਮੇਡੀ ਆਉਂਦੇ ਨੇ ਭਾਰਾ ਇਹ ਬਾਰੀਕ ਬੰਦੇ ਨੇ ਜੀ ਇਹਨਾਂ ਦੀ ਕਾਮੇਡੀ ਦੇ ਵਿੱਚ ਬਾਰੀਕੀਆਂ ਨੇ ਔਰ ਕੈਸਾ ਮਤਲਬ ਸੁਰੀਲਾ ਇਹਨਾਂ ਦਾ ਗਲਾ ਬਹੁਤ ਅੱਛੀ ਗੱਲਬਾਤ ਇਹਨਾਂ ਦੀ ਸੋ ਇੱਕ ਵਾਰੀ ਫਿਰ ਇਹਨਾਂ ਦੇ ਨਾਲ ਕਦੀ ਮੁਲਾਕਾਤ ਹੋਏਗੀ ਅਤੇ ਤੁਹਾਡੇ ਰੂਬਰੂ ਕਰਵਾਵਾਂਗੇ ਜੀ ਹੁਣ ਸਾਨੂੰ ਦਿਓ ਇਜਾਜ਼ਤ ਔਰ ਅਸੀਂ ਤੁਹਾਡੇ ਕੋਲ ਅਗਲੇ ਐਪੀਸੋਡ ਤੱਕ ਤੁਹਾਡੇ ਕੋਲ ਇਜਾਜ਼ਤ ਚਾਹਾਂਗੇ ਸ਼ੁਕਰੀਆ ਅਦਾ ਕਰਾਂਗੇ ਦਾਲਸਮ ਸੁਲਿਸਟਰ ਦਾ ਮਿਰਕਲ ਆਫ ਰੇਕੀ ਦਾ ਸਾਡਾ ਪੰਜਾਬ ਸਵੀਟ ਸੈਂਟਰ ਵਾਲਿਆਂ ਦਾ ਜਿਨ੍ਹਾਂ ਨੇ ਪ੍ਰੋਗਰਾਮ ਸਪੋਂਸਰ ਕਰਵਾਏ ਨੇ ਤੁਸੀਂ ਆਪਣਾ ਖਿਆਲ ਰੱਖਿਓ ਜੀ ਰੱਬ ਰੱਖ